रुको जरा सबर करो। ਹੋਰ ਕੀ ਹਾਲ ਆ ਪੰਜਾਬ ਦੇ ਸ਼ਹਿਰਾਂ। ਅੱਜ ਅਸੀਂ ਆ ਗਏ ਇੱਕ ਹੋਰ ਨਵੀਂ ਵੀਡੀਓ ਲੈ ਕੇ, ਜਿਹਦੇ ਵਿੱਚ ਅਸੀਂ ਦੱਸਾਂਗੇ ਕਾਫੀ ਮਕੈਨਿਕ ਦਾਅਵਾ ਕਰਦੇ ਨੇ ਜਿਵੇਂ ਕਿ ਇੱਕ ਕਪੈਸਿਟਰ ਦੇ ਰਾਹੀਂ ਕਿ ਬੈਟਰੀ ਜਿਹੜੀ ਡੈੱਡ ਹੁੰਦੀਆਂ ਨੇ ਮੋਟਰਸਾਈਕਲਾਂ ਦੀ, ਐਕਟਿਵਾ ਦੀ, ਉਹਨੂੰ ਚਾਰਜ ਕਰਨ ਦੀ, ਤੇ ਉਹਦਾ ਨਤੀਜਾ ਦਿਖਾਉਂਦੇ ਕੀ ਨਿਕਲਿਆ ਕਪੈਸਿਟਰ ਦਾ। ਬਾਤ ਤਾਂ ਸਹੀ ਹੈ। ਅੱਜ ਮੈਂ ਦਿਖਾਉਣ ਲੱਗਾ ਵਾਂ ਇਹੋ ਜਿਹੀ ਚੀਜ਼ ਜੋ ਭਰਾਵੋ ਆ ਮੇਰੇ ਪੰਜਾਬੀ ਭਰਾ ਨੇ ਇੱਕ ਵਾਰੀ ਚੈੱਕ ਕੀਤਾ ਸੀਗਾ, ਕਿਸੇ ਮਕੈਨਿਕ ਤੋਂ ਕਰਵਾਇਆ ਸੀਗੀ। ਇਹ ਡੈੱਡ ਬੈਟਰੀਆਂ ਚੱਲ ਸਕਦੀਆਂ ਨੇ, ਪਰ ਭਰਾਵੋ ਇਹਦਾ ਰਿਜ਼ਲਟ ਪਤਾ ਕੀ ਨਿਕਲਿਆ, ਆ ਦਿਖਾਣਾ, ਆਜੋ। ਆਹ ਦੇਖੋ ਕੀ ਰਿਜ਼ਲਟ ਨਿਕਲਿਆ ਉਹਦਾ, ਜਿਹੜਾ ਤੁਸੀਂ ਬੜਾ ਕਹਿੰਦੇ ਹੋ ਕਿ ਆ YouTube 'ਤੇ ਦੇਖ ਅਸੀਂ ਐਕਸਪੈਰੀਮੈਂਟ ਇਹ ਕਰਨੇ ਆ। ਆਹ ਦੇਖੋ, ਆ ਦੇਖ ਰਹੇ ਹੋ ਤੁਸੀਂ। ਇੱਕ ਮੈਂ ਲਾਈਟ ਆਨ ਕਰਦਾ ਹਾਂ, ਤੁਹਾਨੂੰ ਪਤਾ ਲੱਗਾ ਹੀ ਹੋ ਗਿਆ। ਭਰਾਵਾ ਉਹ ਤਾਂ ਸ਼ੁਕਰ ਮਨਾਓ ਰੱਬ ਦਾ, ਬਚ ਗਏ ਅਸੀਂ। ਲੇਕਿਨ 1 ਸੈਕਿੰਡ, ਆਹ ਟੈਂਕੀ ਨਾਲ ਹੀ ਆ, ਉੱਪਰ ਦੇਖ ਲਓ। ਇਹ ਜੇ ਮਾੜਾ ਜਿਹਾ ਵੀ ਕੁਝ ਹੁੰਦਾ ਨਾ, ਇਹਨੇ ਅੱਗੇ ਫੜ ਲੈਣੀ ਸੀ ਨਾਲ ਹੀ। ਆਹ ਦੇਖੋ ਨਾਲ ਹੀ, ਆਹ ਦੇਖੋ, ਤੁਹਾਨੂੰ ਮੈਂ ਹੋਰ ਦਿਖਾਣਾ ਜ਼ੂਮ ਨਾਲ। ਆ ਜਿਹੜੇ ਕਪੈਸਿਟਰ ਕਰਦੇ ਨਾ ਤੁਸੀਂ ਕਿ ਬੜੇ ਚਾਰਜਿੰਗ ਹੁੰਦੀ ਆ ਨਹੀਂ ਹੁੰਦੀ, ਆਹ ਲੈ ਲਓ ਜੀ ਕਪੈਸਿਟਰ ਦਾ ਕੀ ਹੈਗਾ। ਆ ਜਿੰਨੇ ਮੇਰੇ ਪੰਜਾਬੀ ਭਰਾ ਤੇ ਮਕੈਨਿਕਾਂ ਤੋਂ ਦੂਰ ਰਹੋ, ਨਹੀਂ ਤਾਂ ਆਪਣਾ ਮੋਟਰਸਾਈਕਲ ਵੀ ਖ਼ਰਾਬ ਕਰਾਓਗੇ, ਨਾਲੇ ਆਪਣੇ ਤੇ ਐਵੇਂ ਸੱਟਾਂ ਲਵਾਓਗੇ। ਇਹ ਬਹੁਤ ਖਤਰਨਾਕ ਕੰਮ ਹੋਇਆ ਵੀਰ ਜੀ, ਭੁੱਲ ਕੇ ਵੀ ਇਹੋ ਜਿਹੀ ਗਲਤੀ ਕਦੇ ਨਾ ਕਰਿਓ। ਉਹਦਾ ਸ਼ੁਕਰ ਮਨਾਓ ਰੱਬ ਦਾ, ਬਚ ਗਿਆ ਬੰਦਾ। ਕੁਛ ਵੀ ਪੈਸੇ ਭਾਵੇਂ ਵੱਧ ਲੱਗ ਜਾਣ, ਪਰ ਸਹੀ ਮਕੈਨਿਕ ਤੋਂ ਕਰਾਓ ਜੋ ਵੀ ਤੁਸੀਂ ਕਰਾਉਣਾ, ਠੀਕ ਆ ਨਾ। ਮੈਂ ਇਹੀ ਰਿਕੁਐਸਟ ਕਰਾਂਗਾ ਕਿ ਕੰਮ ਉਹਦੇ ਤੋਂ ਕਰਾਓ ਜਿਹੜਾ ਮਕੈਨਿਕ ਵਧੀਆ ਕੰਮ ਕਰੇ। ਇਹੋ ਜਿਹੀ ਝੂਠੀਆਂ ਅਫਵਾਹਾਂ ਨਾ ਦੇਖੋ ਤੇ ਤੋਂ ਸਤਰਕ ਰਹੋ। ਸਤਿ ਸ੍ਰੀ ਅਕਾਲ, ਤੁਹਾਡਾ ਪੰਜਾਬ ਦਾ ਸ਼ੇਰਾ। ਤੇ ਇਹੋ ਜਿਹੀਆਂ ਵਧੀਆ ਵੀਡੀਓ ਲਈ ਸਾਡੇ ਕ੍ਰਿਸ਼ਨ ਟੈਕਨੀਕਲ ਬਾਈਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਹੋਰ ਜ਼ਿਆਦਾ ਵੱਧ ਤੋਂ ਵੱਧ ਵਧੀਆ ਵੀਡੀਓਜ਼ ਤੇ ਅਵੇਅਰਨੈਸ ਬਾਰੇ ਜਾਣਕਾਰੀ ਮਿਲ ਸਕੇ।